بسم اللہ الرحمن الرحیم الحمد للہ رب العالمین الرحمن الرحیم مالک یوم الدین ایاک نعبد و ایاک نستعین اهدنا الصراط المستقیم صراط الذین انعمت علیہم غیر المغضوب علیہم ولا الضالین بسم اللہ الرحمن الرحیم قل هو اللہ احد اللہ الصمد لم یلد ولم یولد ولم یکن له کفواً احد بسم اللہ الرحمن الرحیم صلی علی محمد آل محمد وعجل فرج آل محمد بآواز بلند صلوات دعائے وارث کائنات تو رٹرا قبول فرمائے پانی آن دا پر خلوص تمام بارم بادشاہ اپنی بارگاہ وچ قبول فرمائے مومن مومنات جو بیمار ان مالک صحت دے مرحومین دے اللہ پاک درجات بلند فرمائے بالخصوص بانی آن دے جملہ مرحومین دے ذکر حسین دے صدقے میرا اللہ درجات بلند کرے بادشاہ دا ظہور ہوئے بی بی دا ویڑا وسے تواڑیاں ساریاں اکھیں دیکھیں صلوات پڑھو میں ذکر پاک شروع کرا بابا بلائی تکلیف کرو صلوات پڑھو اعوذ باللہ السميع العليم من الشيطان اللعين الرجيم بسم الله الرحمن الرحيم صلوات الحمد لله رب العالمين الصلات والسلام على اشرف الانبياء والمرسلين صلوات وعلى اخيه ووزيره وخليفته وابن امه امير المؤمنين صلوات على سيدة الجليلة المخدومة المقدسة الطاهرة المطهرة عالمة العاملة صديقة الكبرى المدفونة سرا جدا دفنوي جہران لڈن لٹی چٹھا دی آئی سیدت النساء العالمین اکھاں بند کر کے صلوات علماء دل بیمار نہیں مظلوم دیدی دکھی آئے اون ویلے تھیے بیمار گئی آئی بیمار گئی آئی جدا نکھرے بھیڑ بسم اللہ کرم حسین دے آزاد آ رکھوں بیمار گئی آئی جدا نکھرے بھیڑ علماء دل بیمار نہیں مظلوم دیدی دکھی جائے اون
यार एडे सोने रो पयो ओए थिए बीमार गई आई जदा निखरेन बे कौन कौन पे वे गाली याद
ਬੀਬੀ ਆਦੀ ਸੋਹਣਾ ਬਛੜਾ ਹੈ ਤਾਂ ਪੁਰਾ ਵੀ ਨਿਭਾਇਆ ਤੇ ਸਰਦਾਰ ਜਿਹੜੇ ਪਾਸੇ ਮੰਨਣ ਨੌਕਰਾਂ ਦਾ ਨਾਲ ਮੰਨਣਾ ਹੋਵੇ ਰਾਵੀਆਂ ਦੇ ਅਕਬਰ ਨੇ ਬੀਬੀ ਆਦੀ ਜ਼ਿੰਦਗੀ ਦੇ ਨਾਲ ਹੋਵੇ ਸਾਰੀ ਹਵੇਲੀ ਦਾ ਨੂਜਾ ਮੁਹੰਮਦ ਵਾਹ ਵਾਹ ਅਮਾ ਮੀਰ ਕਾਸਿਮ ਨਾਲ ਬੀਬੀ ਆਦੀ ਮਾਂ ਕੋ ਨਸੀਬ ਹੋਵੇ ਔਖਾ ਪਾਲਸ ਅਮਨ ਮੁਹੰਮਦ ਨਾਲ ਬੀਬੀ ਆਦੀ ਨਵੀਂ ਗੱਲ ਸੁਣੀ ਦੱਸਾਂ ਆਲੀ ਆਈ ਨਾਲ ਤਿਆਰ ਆਮ ਪਾਕ ਸ਼ਹਿਜ਼ਾਦੀ ਤਿਆਰ ਥੇ ਬੈਠੇ ਨੇ ਬੀਬੀ ਆਦੀ ਮੇਰੇ ਲੇਖ ਮੈਂ ਤੇਰੀ ਕਿਹ ਲੱਗਦੀਆਂ ਅੰਮਾ ਮਾਂ ਬੀਬੀ ਆਦੀ ਕੋਈ ਮੇਰਾ ਤੇਰੇ ਤੇ ਹਾਕੀ ਹੈ ਜੋ ਕੋਈ ਨਾ ਦੇ ਅੰਮਾ ਹੁਕਮ ਕਰੋ ਬੀਬੀ ਆਦੀ ਇੱਥਾ ਨਹੀਂ ਸ਼ਰੀਫਾਂ ਦੇ ਵਾਰਦਾ ਦੇ ਕੋਈ ਕਲਾ ਹੋਵੇ ਮੇਰੇ ਨਾਲ ਰਸੂਲ ਦੀ ਕਬਰ ਤੇ ਜੋਲ ਸੋਹਣੇ ਰੋਣ ਵਾਲੇ ਲੋਕੋ ਮਾਂ ਉਮਰ ਬਨੀਨ ਹੋਵੇ ਤਾਂ ਪੁੱਤਰ ਅਬਾਸ ਹੋਵੇ ਨੇ ਬਛੜੇ ਦੇ ਹੱਥ ਜੁਨ ਆਪਣੀ ਸਾਰਾ ਤੇ ਮਾਂ ਆਪਣੀ ਮਜ਼ਾਰ ਤੇ ਮਾਂ ਘਿਰ ਰਹੀ ਹੈ ਰਾਵੀਆ ਦੇ ਅੰਮਾ ਮੰਗੋ ਬੀਬੀ ਆਦੀ ਨੂੰ ਹੱਥ ਰਸੂਲ ਦੀ ਕਬਰ ਤੇ ਰੱਖ ਵਾਹ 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 ਸਰਕਾਰ ਵਫਾ ਨੇ ਦੋਵੇਂ ਆਥਰੀ ਸਾਲਤ ਮਾਂ ਦੀ ਮਜ਼ਾਰ ਤੇ ਰੱਖੇ ਅਮਾ ਹੁਣ ਮੰਗੋ ਸੱਜੀ ਅੱਖ ਚੁੰਕਿਆ ਗਈ ਤੇਰੀ ਆਸ ਤੇ ਨਾਮ ਕੇ ਵਤਾ ਨੂੰ ਤੂੰ ਪੀਆ ਟੁਰਦਾ ਹੀ ਪੁੱਤਰ ਨਬੀ ਦਾ ਹੋਰ ਅਮਨ ਮਾਹੌਲ ਦੀਆਂ ਫਲੀਆਂ ਤੂੰ ਹੈ ਆਸਰਾ ਸੋਹਣੇ ਰਹਿੰਦੇ ਹੋ ਵੱਧ ਪੜਾ ਸੱਯਦ ਤੇਰੀ ਜ਼ਿੰਦਗੀ ਵਿੱਚ ਮੈਂ ਫੂਲ ਹੈ ਪਰਦਾ ਖਾਤੂਨ ਦੀ ਥੱਕ ਨਹੀਂ ਭਾਈ ਸੋਹਣ ਮਜਲਿਸ ਰਾਵੀਆ ਦਾ ਜਿਹੜੇ ਜੀਂਦੇ ਹੋ ਸਨ ਮੈਂ ਔਖਾ ਲਹਾਈ ਘੋੜੇ ਤੁਰ ਬਾਜੂ ਮਾਣ ਦਰਿਆ ਤੇ ਮੇਰੀ ਜ਼ਿੰਦਗੀ ਕੋ ਯਾਦ ਰੱਖੇ ਸਨ ਵਿੱਚ ਕਬਰ ਦੇ ਜਵਾਨੀ ਹੋ ਵੀ ਭਾਈ ਬੀਬੀ ਆਦੀ ਤੇਰੀ ਜ਼ਿੰਦਗੀ ਵਿੱਚ ਮੇਰਾ ਚਾਨ ਮਛੜਾ ਤੇਰੀ ਕੈਥੀ ਵੇ ਸ਼ਹਿਜ਼ਾਦੀ ਵਧਾ ਹਰ ਕੋਈ ਆਖ ਸੀ ਰੁਲ ਗਈ ਹੈ ਤੇ ਅਬਾਸ ਦੀ ਮੁਰਸ਼ਿਦ ਰੁਨਾ ਕਰ ਜਪਾਵੇ ਹੱਥ ਵਿੱਚ ਰਸੀਆਂ ਨਹੀਂ ਰਹਦੀ ਇਲਾ ਮੇਰਾ ਜੀ ਤੇ ਗੁਲੋਂ ਗਈ ਰਾਤ ਦੇ ਤਾਨੇ ਦੇ ਸਨ ਇਹਦੀ ਮਾਂ ਨਹੀਂ ਸੈਯਦ ਜ਼ਾ ਵਾਹ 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 ਵੱਧ ਪੜਾ
ਬੀਬੀਆਂ ਦੀ ਤੇਰੀ ਜ਼ਿੰਦਗੀ ਵਿੱਚ ਮੇਰਾ ਜਨ ਬਚਣਾ ਤੇਰੀ ਕਾਇਥੀ ਵੇ ਸ਼ਹਜ਼ਾਦੀ ਵਦਾ ਹਰ ਕੋਈ ਅੱਖ ਸੀ ਰੁਲ ਗਈ ਹੈ ਤੇ ਅਬਾਸ ਦੀ ਮੁਰਸ਼ਿਦ ਅੱਲਾਹ ਤੋਂ ਗੁਸਤਾ ਰੱਖੇ ਸੋਹਣੇ ਆਸੂ ਆ ਗਏ ਬਾਬਾ ਪਾਕਾਂ ਦੇ ਸਦਕੇ ਵਸਦੇ ਰਹੋ ਮੈਂ ਪੜਦਾ ਰਹਿੰਦਾ ਸਿਰਫ ਮੈਂ ਸਾਹਿਬ ਤੁਸਾਂ ਜਾਣ ਦੇਵੇ ਬਾਨੀਆਨ ਦੀ ਤਰਫੋਂ ਵਾਰ ਵਾਰ ਹੁਕਮੇ ਬਈ ਸ਼ੇਰ ਕਸੀਦੇ ਦਾ ਹੀ ਪੜ੍ਹ ਇਸ ਵਾਸਤੇ ਮੈਂ ਇੱਕ ਸ਼ੇਰ ਪੜ੍ਹ ਦੇਵਾਂ ਉਹਦੇ ਬਾਅਦ ਜਿਤਨਾ ਅਕਸੋ ਵਤ ਮੈਂ ਸਾਹਿਬ ਪੜ੍ਹ ਠੀਕ ਹੈ ਬਾਬਾ ਸਲਵਾ ਤੁਸੀਂ ਆਵਾਜ਼ ਨਾਲ ਪੜ੍ਹ ਦਿਓ ਨਹੀਂ ਬਾਈ ਨਹੀਂ ਉੱਚੀ ਆਵਾਜ਼ ਨਾਲ ਸਲਵਾ ਪੜ੍ਹੋ ਵਲਾਈ ਤਕਲੀਫ ਕਰੋ ਸਲਵਾ ਪੜ੍ਹੋ ਉੱਠੀ ਆਓ ਬਾਈ ਪਤੀ ਮੋਤਰ ਕਰੋ ਜ਼ਮਾਨਾ ਕੋ ਨਾਲ ਸਲਵਾ ਅਜ਼ੀਮ ਇਬਾਦਤ ਏ ਸਲਵਾਤ ਉੱਚੀ ਕਰਕੇ ਪੜ੍ਹ ਲਓ ਅੱਲਾਹੁਮਾ ਸੱਲੇ ਅਲਾ ਮੁਹੰਮਦ ਹੇ ਅਸਾਂ ਦੁਨੀਆ ਦੇ ਵਿੱਚ ਚੁਣ ਚੁਣ ਕੇ ਉਹ ਰਾਹ ਦਰ ਬਣਾਏ ਹੋਏ ਨੇ ਅਸਾਂ ਖਾਵੇ ਬਾਈ ਸਖੀ ਦੀ ਨਗਰੀ ਚ ਬੈਠੇ ਵੇ ਹੈਦਰੀ ਭਾਈ ਜਾਨ ਹਰ ਕਹਿ ਕੋ ਆਪਣੇ ਪੀਰ ਸਲਾਮਤ ਹਰ ਕੋਈ ਆਪਣੇ ਆਪਣੇ ਪੀਰਾਂ ਦੀਆਂ ਤਾਰੀਫਾਂ ਕਰੇ ਜਿਵੇਂ ਜਿਵੇਂ ਉਹਨਾਂ ਦੇ ਪੀਰਾਂ ਕੋ ਮੇਰੇ ਅੱਲਾਹ ਨੇ ਜੌਹਰ ਅਤਾ ਕੀਤੇ ਹਰ ਕਹਿ ਕੋ ਮਿਲਿਆ ਤਾਂ ਉਹਦੇ ਦਰਦ ਹੋਏ ਨਾ ਬਾਬੂ ਸੈਯਦਾਂ ਮਿੰਬਰ ਹੁਸੈਨ ਝੋਲੀ ਚਾ ਕੇ ਦੁਆਏ ਮਹਿਸ਼ਰ ਅਲੀ ਹਰ ਕੋਈ ਉਠਾਈ ਹੋਵੇ ਜਿੱਥੇ ਜਾਂਦੇ ਜਾਂਦੇ ਪੀਰ ਹੋਵੇ ਸੋਹਣੀ ਦੁਆਏ ਹਾਇਦਰੀ ਅਸਾਂ ਹੀ ਅੱਲਾ ਭਾਵੇਂ ਉਠਾਈ ਹੋ ਜਿੱਥਾਂ ਸਾਰੇ ਬਾਦਸ਼ਾਹ ਜਲਵਾ ਫਿਕਨ ਹੋਵੇ ਅਗਰ ਚਾਹੇ ਜ਼ਮੀਨ ਕੇ ਸੁਣਾ ਅਲੀ
ਖੈਬਰ ਦਾ ਮੈਦਾਨ ਹੁਣੇ ਬਾਦਸ਼ਾਹਾਂ ਦੇ ਜ਼ਾਕਿਰ ਪੜ੍ਹਦੇ ਪਏ ਹਨ। ਰਸੂਲ ਦੀ ਫੌਜ ਲੜਦੀ ਰਹੀ ਲੇਕਿਨ ਖੈਬਰ ਫਤਹ ਨਹੀਂ ਆ। ਚਲਹੀ ਮੀਰਾ ਤਾਲਮੀਨ ਦੀ ਰਹਿਮਤ ਸਰੋਂ ਦਸਤਾ ਔਰ ਲਹਾਈ ਪਾਲਣੇ ਵਾਲੇ ਲੜਾ ਕੇ ਹੀ ਰਹਿ ਗਏ ਤਾਂ ਬਾਂਗਾਂ ਨਹੀਂ ਮਿਲਦੀਆਂ। ਖੈਬਰ ਫਤਹ ਨਹੀਂ ਥੀਂਦਾ ਤੈਰੀ ਬਾਸੇ ਮੇਰੀ ਤਿਆਰੀ ਮਦੀਨੇ ਤੋਂ ਥੀ ਗਈ। ਆਵਾਜ਼ ਚਲੀ ਆਏ ਮਿੱਠਾ ਮਦਨੀ ਖਬਰਾ ਨਹੀਂ ਨਾ ਤੇ ਅਲੀ ਆਨ ਅਲੀ ਤੂੰ ਸਰ ਮਾਰ ਮੇਰੀ ਰਵੇ ਖਰੀ ਮਦਦ ਨਾਈ ਅਲੀ ਜਲੀ ਆਖਾ ਨਬੀ ਸੱਡਾ ਅਲੀ ਖੈਬਰ ਛਾਇਆ ਤੇ ਵੱਧ ਹੋਇਆ ਚਾਹੇ ਮਾਰਾ ਮਰ ਹੱਬ ਮਨ ਵਿੱਚ ਲੰਘੇ ਪਿਆ ਵਤਨ ਹੁਣ ਤਾਂ ਕਰ ਚਾ ਤਬਦੀਲ ਰੋਵੇ ਯਾਰ ਜ਼ਿੰਦਗੀ ਦਾ ਪਤਾ ਨਹੀਂ ਵੀ ਰੋਣਾ ਕਰ ਗਰੀਬ ਕਬੀਰਾ ਗੁਲਾਮ ਮਾਫ ਹੁਸੈਨ ਪਿਆ ਵਤਨ ਹੁਣ ਤਾਂ ਕਰ ਚਾ ਤਬਦੀਲ ਮਨ ਵਿੱਚ ਲੰਘੇ ਪਿਆ ਵਤਨ ਵੈਨਾ ਹੁਣ ਤਾਂ ਕਰ ਤਬਦੀਲ ਹੰਝੂਗਾ ਤੂੰ ਜਾਣਦਾ ਹੈ ਇਹਨਾਂ ਮੁਸਲਮਾਨਾਂ ਦੀ ਸਾਰੇ ਮੋਇਆਂ ਨਾਲ ਹੀ ਜੰਗ ਨਿਸ਼ਾਨ ਹੁਸੈਨ ਅੱਗਾ ਸੋਣ ਨਿਸ਼ਾਨ ਮਿਟਾਈ ਵਾਨ ਕਬਰ ਮੇਰੀ ਦੇ ਸ਼ਿਮਰ ਸੁਣਾ
ना संगे बात पढ़ा बहुपद की तेरी बाजारा दे तेरा वक्त ये मन विच लंघे पिया वतन में नए और जाकर तब्दील हंजूंगा ਸ਼ਰਮਾਨਾ ਦੀ ਸਾਰੇ ਗੋਆਂ ਨਾਲ ਵੀ ਜੰਗੇ ਨਿਸ਼ਾਨ ਮਿਟਾਈਵਾ ਕਬਰ ਮੇਰੀ ਦੇ ਜੇ ਸਿਮਰ ਸੁਣਾਰ ਸੰਗੇ ਵਾਤ ਪੜਾ ਤੂੰ ਨਿਸ਼ਾਨ ਮਿਟਾਈਵਾ ਝੋਲੀ ਚਾ ਕੇ ਦੁਆਏ ਹਰ ਦੀ ਧੀ ਦੇ ਨਸੀਬ ਅੱਲਾ ਚੰਗੇ ਬਣਾਓ ਭਾਈ ਜਾਨ ਕਰੋੜਾਂ ਪਤੀ ਹੋਵੇ ਬੇਣੀ ਬੇਰਾ ਹੋਵੇ ਮਜ਼ਦੂਰ ਸਾਲ ਬਾਅਦ ਛੇ ਮਾਹ ਬਾਅਦ ਪੰਦਰਾਂ ਦਿਨਾਂ ਬਾਅਦ ਮਜ਼ਦੂਰ ਬੇਰਾ ਭੇਣ ਕੋ ਮਿਲਣ ਵੰਨੇ ਖਾਲੀ ਹੱਥ ਨਵੇਂ ਸੀ ਕੋਈ ਨਾ ਕੋਈ ਸ਼ੈ ਲੈ ਵੈਸੀ ਹੁਣ ਮੈਂ ਜਰੇ ਬੇਰਾ ਦਨਾਏ ਅਲੀ ਜ਼ੈਨ ਲਾਵੇ ਦੀ ਭੇਣ ਦਾ ਨਾਏ ਮਸੂਮਾ ਦੀ ਗੇਰ ਢਲੀ ਹੋਈ ਪਿਉ ਦੇ ਕਾਤਲ ਦਾ ਸ਼ਹਿਰੇ ਭੇਣ ਦੀ ਕਬਰ ਦੇ ਪਵਾਉਂਦੀ ਆਏ ਬੈਠਣ ਕਬਰ ਕੁਹਾ ਨਾ ਲਾ ਕੇ ਦੇ ਉੱਠੀ ਸ਼ਿਮਰ ਤੂੰ ਮੈਂ ਤੇਰੇ ਗੋਰ ਘਿਰ ਆਇਆ ਓ ਮੇਰੇ ਦਰਦਾਂ ਦੀ ਗਮਖਾਰੇ ਜਿਵੇਂ ਮੇਰੇ ਨਾਲ ਨਿਭੇਦੀ ਰਹੀ ਤੇਰਾ ਆਵੇਦ ਸ਼ੁਕਰ ਵਾਹ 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 ਵੱਧ ਪੜੋ ਭਾਈ ਫੋਜੀਏ ਮੇਰੇ ਨਾਲ ਨਿਭੇਦੀ ਰਹੀ ਤੇਰਾ ਆਵੇਦ ਸ਼ੁਕਰ ਨਹੀਂ ਦੇ ਪਰਦੇ ਆਉਣੀ ਜਿਵੇਂ ਮੇਰੇ ਨਾਲ ਨਿਭੇਦੀ ਰਹੀ ਤੇਰਾ ਆਵੇਦ ਸ਼ੁਕਰ ਉੱਠੀ ਮਿਲ ਗਿਲ ਬੱਚੇ ਆਏ ਸਜਣਾ ਤੂੰ ਦੇਖੇ ਬੈਠਣ ਵਤਨ ਤਿਆਰ ਬਾਤ ਕਾਇਆ ਬਣਾਏ ਤੇਰੀ ਕਬਾਰੀ ਉੱਤੇ ਅੱਜ ਮਿਲ ਗਿਲ ਆਖਰੀ ਆਖਰੀ ਵਾ ਆਖਰੀ ਮਤ ਪੜਾ ਵਦ ਕੌਣ ਆਸੀ ਕੌਣ ਆਸੀ ਤੇਰੀ ਕਬਾਰੀ ਉੱਤੇ ਉੱਠੀ ਮਿਲ ਗੇਣ ਆਖਰੀ ਵਾਹ ਕਿੱਥਾ ਮਦੀਨਾ ਕਿੱਥਾ ਸ਼ਾਮ ਵਦ ਕੌਣ ਸੁਧਾਰਦਾ
ਸੁਣਨਾ ਕਰ ਖਤਰਾ ਮਹਮਲ ਤੂੰ ਚੁੱਪ ਕਰ ਗਏ ਪੂਰੀ ਉਹ ਕੁਝ ਬਚ ਗਿਆ ਬਸ਼ੀਰ ਮਹਾਰੀ ਮਸੂਮਾਂ ਦੀ ਖਬਰ ਉੱਠਣ ਲੱਗੀ ਭਰਾ ਹਲ ਗਈ ਗਰੀਬ ਦੀ ਮਜ਼ਾਰ ਹਾਏ ਸਜਾਦ ਜੀ ਮਦੀਨੇ ਜਾਂ ਕਰਬਲਾ ਗਰੀਬਾਂ ਦੇ ਪਹਿਲੇ ਕਰਬਲਾ ਵੈਸਾ ਤੇਰੀਆਂ ਫੁੱਫੀਆਂ ਤੇਰੇ ਬਾਬੇ ਦਾ ਚਹਿਲਮ ਕਰਨ ਆਦੀ ਸ਼ਾਲਾ ਖੈਰ ਨਾਲ ਬੰਨੇ ਤੇਰੀ ਰੋਲ ਮੋਈ ਭੇਣਾ ਬਾਬੇ ਦੇ ਸਲਾਮ ਤੋਂ ਬਾਅਦ ਜਿਹੜਾ ਜਿਨ ਮੰਨੇ ਮੰਨਾ ਨ ਕਰੇ ਤੈ ਚਾਚ ਖਾਲੀ ਕੋਲ ਮੰਨਣਾ ਹੈ ਕਬਰ ਕੁਹਾਂ ਡਾਲਾ ਕਹਿ ਕੇ ਧੀ ਪਈਆ ਧੀ ਆਈ ਤੈ ਕੁਮੈ ਮਿਲ ਸਾ ਵਿੱਚ ਮਹਿਸ਼ਾਰ ਦੇ ਓ ਆਸੇ ਪੀਉ ਮੈਨੇ ਦੇ ਨਾਲ ਮੈਂ ਜਾ ਕੇ ਵੀਰ ਐਵੀ ਅਸਗਰ ਤੂੰ
ਬਹੁਤ ਪੜਾ ਭਾਈ ਜਾਨ ਨਹੀਂ ਪੇਕੇ